कीर्तन हर हर गाई। कर्म खुले नहीं ते सत्संगत दियां कड़ियां प्राप्त होईयां ने। सतपुरखां दे बचन ने जिहड़े गुरसिख कीर्तन विच रातां जागदे ने उन्हां दियां दुखां दियां रातां कट जांदियां ने, सुख बना रहे। आओ सत्संगी, मैं बेनती करा है ते तुहानू खिच लई ते थोड़ा थोड़ा तुसी जिहड़े वीर पिछे बैठे अगे आ जाओ, मिल बैठ कीर्तन करांगे ते बहुत ही आनंद आएगा। है खिच लई आओ, करियो कृपा, भरमी संगत आनंद बनता है। गुरु महाराज जी दी भी नेड़े रहोगे, बहुत धन्यवाद। भैणां नूं भी बेनती, ओ पिछे मेरियां भैणां बीबियां गल्लां बातां च रुझियां ने, अगे आ जाओ। पौने घंटे का प्रोग्राम है, तुहानू बड़ा ही आनंद आएगा। धन्यवाद है। सतगुरु महाराज बख्शिश करन सारिआं दी हाजरी परवान करन, मना दी एकाग्रता बन जाए, तुहाडी असीस मिल जाए, कीर्तन विच रस आ जाए। असीस वजों प्यार सहित फतेह बुलाओ जी। वाहेगुरु जी का खालसा, वाहेगुरु जी की फतेह। सब तो पहला सिमरन, उपरांत जिवें महाराज बख्शिश करनगे सारे मिल के जपियो। Oh,
इस बेड़े को पार लगावे। जातिस पावे ता हुकुम मना सुखावे ता
ਇਸ ਦੇਰੇ ਕੋ ਕਰਕਾਰ ਵੇਖੇ ਚੂਲ ਖੜਾ ਕਰਕਾਰ ਵੇਖੇ ਚੂਲ ਖੜਾ ਆਓ ਪਿਆਰੇ ਭਾਵਨਾ ਬਣਾਇਓ ਮੈਂ ਵੀਰਾਂ ਨੂੰ ਬੇਨਤੀ ਕਰਾਂਗਾ ਬਈ ਹਥਿਆਰ ਤੁਸੀਂ ਬਾਅਦ ਵਿੱਚ ਵੰਡ ਲਓ ਕੀਰਤਨ ਆਪਾਂ ਸਮਾਧੀਆਂ ਲਾ ਕੇ ਕਰੀਏ ਤੁਸੀਂ ਮੈਨੂੰ ਇੱਧਰ ਦੇ ਦਿਓ ਮੈਂ ਅਨਾਊਂਸਮੈਂਟ ਕਰ ਦਿਆਂਗਾ ਆਓ ਮੈਂ ਬੇਨਤੀ ਕਰਾਂਗਾ ਆਪਾਂ ਗੁਰੂ ਗੋਬਿੰਦ ਸਿੰਘ ਜੀ ਦਾ ਪਾਵਨ ਪੁਰਬ ਮਨਾ ਰਹੇ ਹਾਂ ਮੈਂ ਤੁਹਾਨੂੰ ਬੜਾ ਪਿਆਰਾ ਜਿਹਾ ਇਤਿਹਾਸ ਸੁਣਾਵਾਂ ਕੀਰਤਨ ਐਸੀ ਬੰਦਗੀ ਹੈ ਕਿਤੇ ਕਰਨ ਸੁਣਨ ਵਾਲੇ ਜੁੜ ਜਾਣ ਕੀਰਤਨ ਬੰਦਗੀ ਗੁਰੂ ਨੂੰ ਪ੍ਰਗਟ ਕਰ ਦਿੰਦੀ ਹੈ ਐਸਾ ਹੀ ਆਨੰਦ ਮਨਾਇਓ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਰਹਿਮਤਾਂ ਕਰਕੇ ਕਰੀਏ ਗੁਰੂ ਗੋਬਿੰਦ ਸਿੰਘ ਮਹਾਰਾਜ ਪਟਨਾ ਸਾਹਿਬ ਦੀ ਧਰਤੀ ਤੇ ਉਹਨਾਂ ਨੇ ਬਚਪਨ ਗੁਜ਼ਾਰਿਆ ਕੋਈ 5-6 ਸਾਲ ਦੇ ਕਰੀਬ ਮਹਾਰਾਜ ਉੱਥੇ ਰਹੇ 4-5 ਸਾਲ ਦੀ ਉਮਰ ਹੈ ਤੇ ਮਹਾਰਾਜ ਕਿਵੇਂ ਗਲੀਆਂ ਵਿੱਚ ਦੌੜੇ ਫਿਰਦੇ ਨੇ ਤੇ ਆਪੇ ਚੋਜ ਰਚਾ ਰਹੇ ਨੇ ਤੇ ਆਪੇ ਚੋਜ ਰਚਾ ਕੇ ਕਿਵੇਂ ਵੇਖ ਰਹੇ ਨੇ ਆ 300 ਸਾਲਾਂ ਮਨਾਇਆ ਨਾ 350 ਸਾਲਾਂ ਤੁਸੀਂ ਉੱਥੇ ਬਹੁਤੇ ਗਏ ਹੋ ਦੱਸ ਰਹੇ ਵੀ ਦਰਸ਼ਨ ਕਰਨ ਗਏ ਸੀ ਜੋ ਕੁਝ ਮੈਂ ਤੁਹਾਨੂੰ ਸੁਣਾਉਣਾ ਸਾਰੀਆਂ ਨਿਸ਼ਾਨੀਆਂ ਅਜੇ ਵੀ ਉੱਥੇ ਆਓ ਪਹਿਲਾਂ ਭਾਵਨਾ ਬਣਾ ਕੇ ਗੁਰੂ ਜੀ ਨੂੰ ਧੰਨ ਆਖੀਏ ਆਪੇ ਚੋਜ ਰਚਾਈ ਜਾਂਦੇ ਨੇ ਆਪੇ ਖੜੇ ਵੇਖੀ ਜਾਂਦੇ ਨੇ ਸਾਰੇ ਮਿਲ ਕੇ ਜਪੇ ਹੋ ਜੀ ਕਰਕਾਰ ਵੇਖੇ ਚੋਜ ਖੜਾ ਕਰਕਾਰ ਵੇਖੇ ਚੋਜ ਖੜਾ ਜਪੋ ਜੀ ਕਰਕਾਰ ਵੇਖੇ ਚੋਜ ਖੜਾ ਕਰਕਾਰ ਵੇਖੇ ਚੋਜ ਖੜਾ ਕਰਕਾਰ ਵੇਖੇ ਚੋਜ ਖੜਾ ਜਪੋ ਕਰਕਾਰ ਵੇਖੇ ਚੋਜ ਖੜਾ ਨਾਨਕ ਕਾ ਪ੍ਰਭੀ ਆਪੇ ਆਪੇ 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 ਕਰਕਾਰ ਕਾਗਦ ਕਹੀ ਨਾ ਜਾਏ ਕਹੋ ਨਾਨਕ ਦੇ ਅੰਦਰ ਗੁਸਾਏ ਆਤਮਾ ਦੇ ਅੰਤ ਤਬ ਸੋਈ ਹੱਥ ਤਿਸ ਕੇ ਨਵੇੜਾ ਨਾਨਕ ਕਾ ਪ੍ਰਭੀ ਆਪੇ ਆਪੇ ਨਾਨਕ ਕਾ ਪ੍ਰਭੀ ਕਰਕਾਰ ਵੇਖੇ
शरीक नहीं रे कोई, किस ही बुते जवाब न हो। पटना साहिब विच प्रचलित हो गई सी, गुरु की नंदन जो भी मुख विचों बोलते ने वह सच हो जाता है। इसलिए हर किसी की इच्छा होती कि साडे लिए कोई चंगे बोल बोल दे। एक दिन महाराज नदी दे किनारे तो खेड के अपने घर वल नूं आ रहे हैं। बनायो पावन जेडे तुसी गए हो आ सारा कुछ तुसां वेख्या है। उम्र महाराज जी दी 4 to 5 साल दे विचकार है। रस्ते विच कुछ सवाणियां महाराज जी नूं रोक के खलोतियां ने। की कहंदियां ने? गुरु के नंदन कह ए भी गोदी विच लाल खेडे, उदे औलाद नहीं है। कह ए भी गोदी च लाल खेडे, चट देनी सियाणियां वांग कहंदे मैं क्यों आखां। जे कर्मा विच होएगा ते आपे लाल खेडे। हुण सत्संगी हो, उम्र होवे 4 साल दी, गल्लां करे कर्मां दीआं, सुनन वाले हैरान ते हो ही जांदे। इन्नी गल आख के घर नूं दौड़ गए। बीबियां मगरे दौड़ियां आंदियां, आ के मां गुजरी नूं कहंदियां ने माता जी जी एक बारी कह देन विगीदी गोदी विच लाल खेडे, शायद रेख विच मेख वज जावे। माता गुजरी जी कहंदे ने लाल जी ए तेरे पिता दे सिख सेवक ने, पुत्र इन्हां नूं साडे घर ते बहुत भरोसा है। तू एक बारी कह दे एदी गोदी विच लाल खेडे। कहंदे मां इन्हां कोल इन्ने बेड़े ने ते तू एक बेड़ा मैनू दे दे। मां गुजरी कहंदी लाल जी एडे एडे बेड़े, बेड़े कोई बच्चियां दी खेड है, तू बेड़ा की करदा है। मां कदे गंगा दे किनारे ते गई? आ किनारा तुसी सारिया ने तकिया है। मां गंगा दे किनारे गई है, मां गुजरी कहिंदी पुत्तर तू जे रोज जांदा है। मां गंगा दे किनारे वेख्या कर, जिन्हां गरीबां कोल देण वास्ते किराया नहीं हुंदा इन्हां दे बेड़ियां वल वेखदे रहिंदे ने। मां मैं वेख्या कई गरीब नदी पार करन लगे बिचे ही डुब मरदे ने, जे एक बेड़ा मैनू दे देन मैं गरीबां नूं इधरों किनारे तो बिठा के दूजे किनारे ते उतार आया करांगा। दादी मां नानकी सुनदी सी, दादी नानकी ने चट देनी आके चुक लिया। ऐवें कई गलनी है, ए बालक है, ए कोई बालकां वाली गल है। वेख किन्नियां सियाणियां गल्लां करदा है। दादी ने गोद विच चुकिया है,
हाथ विच बादशाह दी सोटी पकड़िए उस बीबी दे सिर ते मारी जांदे ने। कहिंदे एक दो तीन चार पांच होणगे। सची प्यारी फिर ते उसने किनारे ते बेड़ा खलार दिता है। बेड़ा गरीबां नूं इधरों करदा है ते परले किनारे उतार आंदा है। गोविंद राय भाव गुरु गोविंद सिंह जी नदी दे किनारे ते खलोते गरीबां नाल भड़िया बेड़ा वेख के आपे चोज रचा के ते आपे वेखी जांदे ने। करकार वेखे चोज खड़ा करकार वेखे चोज खड़ा कह दियो से हरमंदर साहब वाली गली दे विच एक गरीबड़ी दी बुढ़ी माई चरखा कतदी है। महाराज रोज खेडण जांदे ने की करदे ने। कदी इस दे चरखे दी तंद तोड़ दिंदे ने, कदी इहदियां पूड़ियां चुक के दौड़ जांदे ने। अज खेडण वास्ते गए चरखे दी तंद भी तोड़ दित्ती ते चुक के पूड़ियां भी उड़ा दित्तियां। इस बेबे नूं गुस्सा बड़ा आया। सोटी चुकी ते महाराज जी नूं मारन वास्ते दौड़ी है। जदों मारन लगी ना ते मेरे महाराज अगे अगे दौड़ पए। मगर गुस्से दी भरी कबोल बोल भी दौड़ी ते आ के महाराज मां दे पिछे लुक गए। मां हां मैनू मार दी बेबे। क्यों मार दी? वो कहिंदी अपने बाल नूं संभाल के रखिया गया। कदी चरखे दी तंद तोड़दा है, कदी पूणियां उड़ांदा है। मैं सारा दिन मेहनत मजदूरी करदी हां, मसी गरीबड़ी शाम तक रोटी जोगे पैसे कमांदी हां। अज इहने चरखे दी तंद तोड़ दित्ती, मेरियां पूणियां उड़ा दित्तियां ने। मां गुजरी जी कहिंदे ने बेबे गुस्सा क्यों करदी है? जिन्ना नुकसान होया मैं भर दिंदी। माता जी अंदर जांदे ने, दो चार सूट उपर बहुत सारे पैसे लिया रखे ते लिया के इस गरीबड़ी दे हत्थां ते रख दित्ते। लै बेबे गुस्सा ना करे, ये ते खुश हो गई, इन्ना ते इहदा नुकसान भी नहीं होया। खुश हो के कहिंदी है भेज दिया कर अपने बाल नूं खेडण, मैनू बड़ा प्यारा लगता है। मेरा कोई धी पुत्र नहीं, मेरा मन बहल जांदा है। ते माता गुजरी जी पातशाह जी नूं बाहों पकड़दी है ते खिच के अगे बेबे दे कर दी है। लाल जी बोलो क्यों इहदियां पूड़ियां उड़ांदा है दस? महाराज कहिंदे मां मैं इहदियां पूड़ियां नहीं उड़ांदा, मैं नहीं इहदियां पूड़ियां उड़ांदा। माता गुजरी फिर डांटदे ने, तू की करदा है? मां मैं नहीं पूड़ियां उड़ांदा, इहनूं समझ नहीं आउंदी, मैं ते इहदी गरीबी उड़ांदा, इहनूं समझ नहीं आउंदी। मैं भी गरीबी उड़ांदा हां। जदों पातशाह ने इन्ने वचन बोले
उस गरीबनी ने उस सूट ते पैसे महाराज जी दे छोटे छोटे चरणा ते रख के ते मथा टेक दिता। तेरे बोल सच्चे हो जा किते मैं भी रज के रोटी खावा। मां गुजरी ने फिर सूट ते पैसे चुके ओदी झोली विच पा दिते बेबे रख ले। सच्ची गरीब उठ गई। वो जेडे पैसे दिते सी ना मां ने इन्हें ते खड्डी ला ली है। खड्डी ते सूत ऐसा सोना बुनदी है। हर एक दी इच्छा हो गई भई जे खद्दर बनाना है ते उस बुढ़ी माई कोलों ही बनाउणा है। मेरा ते गुरु दियां वरदाईआं चोज ते गुरु गोबिंद सिंह दी रचा है। पटने विच अज इहदे दरवाजे अगे भीड़ां लगियां रहिंदियां। हर कोई इच्छा रखण लग पिया इस बुढ़ी माई कोलों खद्दर बनाना है। दरवाजे ते लगियां भीड़ां गरीबणी दी गरीबी उठ गई ते आ सामने खलो के चोज चा के गोविंद राय जी वेखी जांदे ने। करकार वेखे चोज खड़ा करकार वेखे चोज पटने दे विच बहुत विद्वान पंडित शिव दत्त रहिंदा है। ये नाम महाराज जी दा उसने रखिया है। जदों नदी दे किनारे महाराज खेडण जांदे ने पंडित शिव दत्त इस नदी दे किनारे ते वो भी पूजा करदा रहिंदा। अज महाराज अपने छोटे छोटे मित्रां दे नाल नदी दे किनारे ते खेडण गए। जांदे ही बाल सखाई मित्रां ने पानी विच छालां मार दित्तियां ते पानी दे छिट्टे पंडित शिवदत्त ते भी पए। सत्संगी पंडित शिवदत्त की वेखदा है नदी दे किनारे दे उत्ते एक कोड़ी खलोता है। आओ बनायो पावन मना दियां विरथियां जोड़ियो के तलवार तो अनुरास आएगा।
ਤੁਸੀਂ ਉਸ ਗੰਗਾ ਦੇ ਕਿਨਾਰੇ ਜਿਹਨਾਂ ਵੇਖਿਆ ਹੈ। ਆ ਜਿਹੜੀ ਮੈਂ ਬਾਤ ਸੁਣਾਉਣ ਲੱਗਾ ਉਹ ਪ੍ਰਾਚੀਨ ਮੰਦਿਰ ਵੀ ਬਣਿਆ ਹੋਇਆ ਹੈ ਤੇ ਗੁਰਦੁਆਰਾ ਅੱਜ ਵੀ ਬਣਿਆ ਹੋਇਆ ਹੈ। ਨਦੀ ਦੇ ਕਿਨਾਰੇ ਤੇ ਇੱਕ ਕੋੜੀ ਖਲੋਤਾ ਹੈ ਤੇ ਮਹਾਰਾਜ ਗੋਬਿੰਦ ਰਾਏ ਜੀ ਨੂੰ ਧੱਕਾ ਮਾਰਦੇ ਨੇ ਤੇ ਉਹ ਕੋੜੀ ਨਦੀ ਵਿੱਚ ਡਿੱਗ ਜਾਂਦਾ ਹੈ। ਹੁਣ ਉਹਦਾ ਤੇ ਸਰੀਰ ਕੋੜ ਨਾਲ ਭਰਿਆ ਹੋਇਆ ਹੈ। ਮਹਾਰਾਜ ਜੀ ਨੂੰ ਬੋਲ ਕਬੋਲ ਬੋਲਦਾ ਏ, ਗੁੱਸੇ ਦਾ ਭਰਿਆ ਬਾਹਰ ਨਿਕਲਦਾ ਏ, ਮਹਾਰਾਜ ਜੀ ਨੂੰ ਮਾਰਨ ਲੱਗਦਾ ਏ ਤੇ ਸਤਿਗੁਰੂ ਜੀ ਨਦੀ ਦੇ ਕਿਨਾਰੇ ਕਿਨਾਰੇ ਦੌੜ ਜਾਂਦੇ ਨੇ। ਮਗਰ ਇਹ ਕੋੜੀ ਦੌੜਾ ਪਰ ਜਦੋਂ ਆਪਣੇ ਸਰੀਰ ਵੱਲ ਝਾਤ ਮਾਰਦਾ ਏ, ਮੈਂ ਤੁਰ ਨਹੀਂ ਸਕਦਾ, ਸਾਰਾ ਸਰੀਰ ਕੋੜ ਨਾਲ ਭਰਿਆ, ਕਿਵੇਂ ਦੌੜਾ ਜਾਂਦਾ ਏ? ਜਦੋਂ ਆਪਣੇ ਸਰੀਰ ਵੱਲ ਝਾਤ ਮਾਰਦਾ ਏ, ਉਹਦੇ ਸਰੀਰ ਤੋਂ ਕੋੜ ਹਟ ਗਿਆ ਸੀ, ਉਹ ਅਰੋ ਹੋ ਗਿਆ ਸੀ। ਹੁਣ ਦੌੜਾ ਤੇ ਜਾਂਦਾ ਇਹ ਸੋਚ ਕੇ ਵੀ ਜੇ ਇਹ ਕਿਤੇ ਰੁਕ ਜਾਣ ਤੇ ਮੈਂ ਇਹਨਾਂ ਦੇ ਪੈਰਾਂ ਤੇ ਮੱਥਾ ਟੇਕਾਂ। ਪਰ ਪਾਤਸ਼ਾਹ ਦੌੜੇ ਜਾਂਦੇ, ਪਰ ਪੰਡਿਤ ਸ਼ਿਵ ਦੱਤ ਕੁਝ ਹੋਰ ਵੇਖਦਾ ਹੈ। ਉਹ ਕੀ ਵੇਖਦਾ? ਨਦੀ ਦੇ ਕਿਨਾਰੇ ਕਿਨਾਰੇ ਸਾਹਮਣੇ ਭਗਵਾਨ ਰਾਮ ਦੌੜੇ ਜਾਂਦੇ, ਉਹ ਇੰਜ ਵੇਖਦਾ। ਅੱਜ ਉੱਥੇ ਮੰਦਿਰ ਬਣਿਆ ਹੋਇਆ ਜਿੱਥੇ ਪੰਡਿਤ ਸ਼ਿਵ ਦੱਤ ਬਹਿੰਦਾ ਸੀ ਤੇ ਗੁਰੂ ਜੀ ਨੂੰ ਇਸ ਰੂਪ ਵਿੱਚ ਵੇਖਦਾ ਸੀ, ਉਹਨੂੰ ਇੰਜ ਪ੍ਰਤੀਤ ਹੁੰਦਾ। ਉਹ ਸਾਹਮਣੇ ਭਗਵਾਨ ਨਦੀ ਦੇ ਕਿਨਾਰੇ ਦੌੜੇ ਜਾਂਦੇ ਨਹੀਂ ਹੋਏ ਮਨਾ, ਜਿਸ ਭਗਵਾਨ ਦੀਆਂ ਉਡੀਕਾਂ ਤੂੰ ਰੋਜ਼ ਜ਼ਿੰਦਗੀ ਭਰ ਅੱਖਾਂ ਮੀਟ ਕੇ ਕਰਦਾ ਰਿਹਾ, ਅੱਜ ਉਹ ਸਾਹਮਣੇ ਖੁੱਲੀਆਂ ਅੱਖਾਂ ਨਾਲ ਵੇਖਦਾ ਹੈ, ਉੱਠ ਕੇ ਨਮਸਕਾਰ ਕਰਦਾ ਹੈ ਤੇ ਰਾਜੇ ਫਤਿਹ ਚੰਦ ਦੇ ਘਰ ਚਲਾ ਜਾਂਦਾ ਹੈ। ਇਹ ਵੀ ਤੁਸੀਂ ਦੂਰ ਜ਼ਰੂਰ ਦਰਸ਼ਨ ਕੀਤੇ ਹੋਣਗੇ। ਰਾਜਾ ਫਤਿਹ ਚੰਦ ਸ੍ਰੀ ਦਰਬਾਰ ਸਾਹਿਬ ਦੇ ਨੇੜੇ ਹੀ ਅੱਜ ਉਹਦਾ ਮਹਿਲ ਜੋ ਗੁਰਦੁਆਰੇ ਰੂਪ ਵਿੱਚ ਬਣਿਆ ਹੋਇਆ ਹੈ। ਅੰਮ੍ਰਿਤ ਵੇਲੇ ਜਾ ਕੇ ਰਾਜੇ ਫਤਿਹ ਚੰਦ ਦਾ ਦਰਵਾਜ਼ਾ ਖੜਕਾ ਦਿੱਤਾ। ਉਹ ਕਹਿੰਦਾ ਪੰਡਿਤ ਜੀ ਤੁਸੀਂ ਐਸੇ? ਕਹਿੰਦਾ ਮਹਾਰਾਜ ਤੁਹਾਨੂੰ ਇੱਕ ਗੱਲ ਦੱਸਣ ਆਇਆ। ਉਹ ਕਹਿੰਦੇ ਪੰਡਿਤ ਜੀ ਕਿਹੜੀ ਗੱਲ? ਕਹਿੰਦੇ ਪਟਨੀ ਵਿੱਚ ਰੱਬ ਆ ਗਿਆ ਹੈ, ਪਟਨੀ ਵਿੱਚ ਭਗਵਾਨ ਆ ਗਿਆ ਹੈ। ਰਾਣੀ ਮਹਿਣੀ ਦੌੜੀ ਆਉਂਦੀ ਹੈ ਪੰਡਿਤ ਜੀ, ਉਹਦਾ ਨਾਮ ਕੀ ਹੈ? ਪੰਡਿਤ ਜੀ ਕਹਿੰਦੇ ਉਹਦਾ ਨਾਮ ਹੈ ਬਾਲਾ ਪ੍ਰੀਤ। ਪੰਡਿਤ ਜੀ ਉਹਦਾ ਪਤਾ ਕੀ ਹੈ? ਪੰਡਿਤ ਸ਼ਿਵ ਦੱਤ ਕਹਿੰਦਾ ਇਹ ਪਤਾ ਉਸਦਾ ਇਹ ਹੈ, ਜਦੋਂ ਤੁਸੀਂ ਸ਼ਰਧਾ ਤੇ ਪਿਆਰ ਨਾਲ ਉਡੀਕੋਗੇ ਉਹਨੇ ਆਪੇ ਹੀ ਆ ਜਾਣਾ ਹੈ, ਉਹਨੇ ਆਪੇ ਹੀ ਆ ਜਾਣਾ ਹੈ। ਕਹਿਣ ਲੱਗਾ ਮਹਾਰਾਜ ਤੁਸੀਂ ਮੈਨੂੰ ਰੋਜ਼ ਕਹਿੰਦੇ ਸੀ ਸਾਡੇ ਔਲਾਦ ਨਹੀਂ ਹੈ ਤੂੰ ਅਰਦਾਸ ਕਰੀ, ਤੇ ਮੈਂ ਤੁਹਾਨੂੰ ਇਹ ਕਹਿਣ ਆਇਆ ਹਾਂ ਬਈ ਹੁਣ ਤੁਸੀਂ ਆਪੇ ਅਰਦਾਸ ਕਰ ਲਿਓ, ਨਿਰੰਕਾਰ ਰੱਬ ਦੀ ਪਟਨੀ ਵਿੱਚ ਆ ਜਾਓ, ਤੁਸੀਂ ਆਪੇ ਅਰਦਾਸ ਕਰ ਲਿਓ। ਰਾਜਾ ਤੇ ਰਾਣੀ ਰੋਜ਼ ਸਿਮਰਨ ਵਿੱਚ ਬਹਿੰਦੇ ਨੇ ਤੇ ਜੋਦਰੀਆਂ ਕਰਦੇ ਨੇ। ਸਮਾਂ ਬੀਤਦਾ ਗਿਆ, ਨਾ ਬਾਲਾ ਪ੍ਰੀਤਮ ਆਇਆ ਤੇ ਨਾ ਘਰ ਵਿੱਚ ਔਲਾਦ ਹੋਈ। ਇੱਕ ਦਿਨ ਰਾਜਾ ਫਤਿਹ ਚੰਦ ਕਹਿੰਦਾ ਹੈ ਹੁਣ ਤੇ ਉਹਦੀਆਂ ਉਡੀਕਾਂ ਵਿੱਚ ਮੇਰੀ ਮੰਗ ਵੱਧ ਲੱਗੇ, ਧੀਆਂ ਪੁੱਤਰ ਧਨ ਦੌਲਤ ਇਹ ਤੇ ਸੰਸਾਰ ਦੀਆਂ ਬਾਤਾਂ ਨੇ, ਕਿਉਂ ਨਾ ਬਾਲਾ ਪ੍ਰੀਤਮ ਨੂੰ ਮੰਗਿਆ ਗਿਆ। ਰਾਣੀ ਕਹਿੰਦੀ ਠੀਕ ਹੈ,
ਹੁਣ ਚੌਂਕੜਾ ਮਾਰ ਕੇ ਬੈਠਦੇ ਨੇ ਤੇ ਬਾਲਾ ਪ੍ਰੀਤਮ ਦੀਆਂ ਧੂੜੀਕਾਂ ਕਰਦੇ ਨੇ। ਅੱਜ ਘਰ ਦੇ ਮਹਿਲਾਂ ਦੇ ਬਾਹਰਲਾ ਦਰਵਾਜ਼ਾ ਖੜਕਦਾ, ਰਾਜਾ ਤੇ ਰਾਣੀ ਦੋਨੋਂ ਬੰਦਗੀ ਵਿੱਚ ਬੈਠੇ ਨੇ, ਅੱਖਾਂ ਮੁੰਦੀਆਂ ਹੋਈਆਂ ਨੇ ਤੇ ਗੋਬਿੰਦ ਰਾਏ ਦੀ ਹੌਲੀ ਦੇਣੀ ਆ ਕੇ ਰਾਣੀ ਮੈਣੀ ਦੀ ਗੋਦ ਵਿੱਚ ਬਹਿ ਜਾਂਦੇ ਨੇ। ਮਾਂ, ਇਹਨਾਂ ਮਹਿਲਾਂ ਦੇ ਵਿੱਚ ਇਹ ਸ਼ਬਦ ਕਦੀ ਨਹੀਂ ਸੀ ਗੂੰਜਿਆ, ਇਹਨਾਂ ਕੰਨਾਂ ਨੇ ਕਦੀ ਨਹੀਂ ਸੀ ਸੁਣਿਆ ਕੋਈ ਮੈਨੂੰ ਮਾਂ ਆਖੇਗਾ। ਮਾਂ ਜਦੋਂ ਅੱਖਾਂ ਖੋਲੀਆਂ ਤੇ ਹੈਰਾਨ ਹੋ ਗਏ, ਕੌਣ ਮਾਂ ਕਹਿੰਦਾ ਹੈ? ਸਤਸੰਗਿਓ, ਕਦੇ ਇਸ ਮਹਿਲਾਂ ਦੇ ਵਿੱਚ ਬਾਬਾ ਨਾਨਕ ਜੀ ਵੀ ਆਏ ਸਨ। ਰਾਜਾ ਤੇ ਰਾਣੀ ਵੇਖ ਕੇ ਹੈਰਾਨ ਹੋ ਰਹੇ ਨੇ, ਜਿਸ ਬਾਬੇ ਨਾਨਕ ਨੇ ਸਾਡੇ ਵੱਡ ਵਡੇਰਿਆਂ ਨੂੰ ਤਾਰਿਆ ਸੀ, ਅੱਜ ਤੱਕ ਸੋਭਾ ਹੋਈ ਜਾਂਦੀ, ਅੱਜ ਉਹਨਾਂ ਦੇ ਘਰੋਂ ਆ ਕੇ ਕੋਈ ਸਾਨੂੰ ਮਾਂ ਕਹਿ ਰਿਹਾ। ਤੁਹਾਨੂੰ ਪੁੱਤਰ ਚਾਹੀਦਾ ਹੈ, ਮੈਨੂੰ ਵੀ ਆਪਣਾ ਪੁੱਤਰ ਸਮਝ ਲਓ, ਸੱਚੀ ਪਿਆਰੀ। ਫਿਰ ਉਸ ਦਿਨ ਤੋਂ ਮਹਾਰਾਜ ਮਾਂ ਵਾਲਾ ਪਿਆਰ ਰਾਣੀ ਨੂੰ ਦਿੰਦੇ ਸਨ ਤੇ ਰਾਣੀ ਵੀ ਪੁੱਤਰਾਂ ਵਾਂਗ ਹੀ ਸਮਝਦੀ ਸੀ। ਡਾਢਾ ਪਿਆਰ ਪੈ ਗਿਆ, ਇਧਰੋਂ ਸਮਾਂ ਬੀਤਦਾ ਗਿਆ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਚਿੱਠੀ ਪੱਤਰ ਪਾ ਦਿੱਤਾ ਵੀ ਤੁਸੀਂ ਪਰਿਵਾਰ ਨੂੰ ਲੈ ਕੇ ਵਾਪਸ ਆ ਜਾਓ। ਬੜਾ ਕੀਮਤੀ ਪੰਨਾ ਇਤਿਹਾਸ ਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕੇਵਲ 5-6 ਸਾਲ ਹੀ ਪਟਨਾ ਵਿੱਚ ਰਹੇ, ਇੰਨੀ ਉਮਰ ਵਿੱਚ ਵਾਪਸ ਆ ਗਏ। ਤੁਸੀਂ ਵਾਪਸ ਆ ਜਾਓ, ਜਗ ਦੇ ਸੇਠ ਨੇ ਵਾਪਸ ਜਾਣ ਦੀਆਂ ਤਿਆਰੀਆਂ ਦਾ ਪ੍ਰਬੰਧ ਕੀਤਾ। ਦਾਦੀ ਨਾਨਕੀ ਤੇ ਮਾਂ ਗੁਜਰੀ ਵਾਸਤੇ ਉਹਨੇ ਡੋਲੇ ਤਿਆਰ ਕੀਤੇ, ਗੋਬਿੰਦ ਰਾਏ ਦੀ ਵਾਸਤੇ ਉਹਨੇ ਪਾਲਕੀ ਤਿਆਰ ਕੀਤੀ ਹੈ। ਤੇ ਸਤਸੰਗੀ, ਉਹ ਜਦੋਂ ਡੋਲੇ ਤੇ ਪਾਲਕੀਆਂ ਚੁੱਕ ਕੇ ਟੁਰਨ ਲੱਗੇ ਨਾ, ਤੇ ਪਟਨੇ ਸ਼ਹਿਰ ਦੀਆਂ ਲੋਕਾਂ ਨੇ, ਸੰਗਤਾਂ ਨੇ ਆ ਕੇ ਇਸ ਕਾਫਲੇ ਨੂੰ ਰੋਕ ਲਿਆ। ਬੁੱਢੇ ਬਜ਼ੁਰਗ ਵੀ ਮਾਤਾ ਜੀ ਦੇ ਚਰਨ ਪਕੜ ਕੇ ਬੈਰਾਗ ਕਰਦੇ ਨੇ, ਤੁਹਾਡੇ ਵਾਲ ਨੇ ਡੂੰਘਾ ਪਿਆਰ ਪਾ ਲਿਆ ਏ ਤੇ ਤੁਸੀਂ ਪਟਨੇ ਦੀ ਧਰਤੀ ਨੂੰ ਛੱਡ ਕੇ ਨਾ ਜਾਇਓ। ਬਹੁਤ ਲੋਕ ਇਕੱਠੇ ਹੋ ਗਏ ਤੇ ਮਹਾਰਾਜ ਪਾਲਕੀ ਵਿੱਚ ਬੈਠੇ ਕੀ ਵੇਖ ਰਹੇ ਨੇ? ਪਾਲਕੀ ਦਾ ਥੋੜਾ ਜਿਹਾ ਕੱਪੜਾ ਚੁੱਕਦੇ ਨੇ, ਕੀ ਵੇਖਦੇ ਨੇ? ਇਸ ਭੀੜ ਦੇ ਵਿੱਚ ਰਾਜਾ ਫਤਿਹ ਚੰਦ ਤੇ ਰਾਣੀ ਮੈਣੀ ਖਲੋਤੇ ਰੋ ਰਹੇ ਨੇ ਵੀ ਅੱਜ ਮਹਾਰਾਜ ਤੁਰ ਚੱਲੇ। ਗੋਬਿੰਦ ਰਾਏ ਜੀ ਚੱਟ ਦੇਣੀ ਪਾਲਕੀ ਵਿੱਚੋਂ ਛਾਲ ਮਾਰਦੇ ਨੇ ਤੇ ਮਾਂ ਕੋਲ ਆਉਂਦੇ, ਕਹਿੰਦੇ ਮਾਂ, ਰਾਣੀ ਮੈਣੀ ਨੂੰ ਕਹਿੰਦੇ, ਮਾਂ ਕਿੱਡਾ ਬੈਰਾਗ ਕਿਉਂ ਕਰਦੀ, ਕਿਉਂ ਨੇਤਰ ਭਰ ਲੈ? ਰਾਣੀ ਕਹਿੰਦੀ, ਲਾਲ ਜੀ ਮਾਂ ਬਣਾ ਕੇ ਛੱਡ ਚੱਲੇ, ਮੈਂ ਰੋਜ਼ ਮਹਿਲਾਂ ਦੇ ਦਰਵਾਜ਼ੇ ਖੋਲ੍ਹ ਕੇ ਬੈਠਾਂਗੀ ਪਰ ਤੁਸਾਂ ਆਉਣਾ ਨਹੀਂ। ਮੇਰੇ ਮਹਾਰਾਜ ਚੱਟ ਦੇਣੀ ਦੌੜ ਕੇ ਪਾਲਕੀ ਵੱਲ ਨੂੰ ਜਾਂਦੇ ਨੇ ਤੇ ਪਾਲਕੀ ਦੇ ਵਿੱਚੋਂ ਆਪਣੀ ਇੱਕ ਪੁਸ਼ਾਕੀ, ਇੱਕ ਕਟਾਰ ਤੇ ਇੱਕ ਜੋੜਾ ਚੁੱਕ ਕੇ ਲਿਆ ਲਿਆ। ਕਹਿੰਦੇ, ਮਾਂ ਜੇ ਤੂੰ ਰੋਜ਼ ਉਡੀਕੇਗੀ ਨਾ, ਮੈਂ ਰੋਜ਼ ਆਵਾਂਗਾ, ਤੂੰ ਇਹਨਾਂ ਬਸਤਰਾਂ ਵੱਲ ਵੇਖੀ, ਇਹਨਾਂ ਵਿੱਚੋਂ ਤੈਨੂੰ ਮੇਰੇ ਦਰਸ਼ਨ ਹੋਣਗੇ। ਆ ਦੱਸ ਰਹੇ ਹੁਣ ਉਸ ਅਸਥਾਨ ਦੇ ਜਦੋਂ ਦਰਸ਼ਨ ਕਰਨ ਗਏ, ਤੁਸੀਂ ਵੀ ਦੇਖਿਆ ਹੋਇਆ, ਮਹਾਰਾਜ ਜੀ ਦੀ ਛੋਟੀ ਜਿਹੀ ਪਛਾਣ, ਮਹਾਰਾਜ ਜੀ ਦੀ ਕਟਾਰ, ਗੁਰੂ ਜੀ ਦੇ ਛੋਟੇ ਛੋਟੇ ਜੋੜੇ, ਕਿਉਂਕਿ ਛੋਟੀ ਉਮਰ,
ਅਜੇ ਵੀ ਉਹਨਾਂ ਨੇ ਉਸ ਮਹਿਲਾਂ ਦੇ ਵਿੱਚ ਸ਼ੀਸ਼ੇ ਦੇ ਵਿੱਚ ਮੜਾ ਕੇ ਤੇ ਦੀਵਾਰ ਦੇ ਉੱਤੇ ਲਾਏ ਹੋਏ ਹੁਣ ਵੀ ਦਰਸ਼ਨ ਹੁੰਦੇ ਨੇ। ਮਹਾਰਾਜ ਜਦੋਂ ਇਸ ਨੂੰ ਮਿਲ ਕੇ ਨਾ ਪਾਲਕੀ ਵੱਲ ਨੂੰ ਤੁਰੇ ਤੇ ਇੱਧਰ ਪੰਡਿਤ ਸ਼ਿਵ ਦੱਤ ਉਹ ਤੇ ਇਹਨਾਂ ਵਿੱਚੋਂ ਭਗਵਾਨ ਨੂੰ ਵੇਖ ਰਹੇ ਸੀ। ਮਨ ਵਿੱਚ ਬੈਰਾ ਕੁਝ ਕਹਿਣਾ ਤੇ ਚਾਹੁੰਦਾ ਏ ਪਰ ਮੁੱਖੋਂ ਬੋਲਿਆ ਨਹੀਂ ਜਾਂਦਾ। ਪੰਡਿਤ ਜੀ ਇੰਨਾ ਬੈਰਾ ਇੰਨਾ ਬੈਰਾ ਉਹ ਕਹਿੰਦਾ ਬਾਲਾ ਪ੍ਰੀਤਮ ਜੀ ਮੈਂ ਤੇ ਨਦੀ ਦੇ ਕਿਨਾਰੇ ਰੋਜ਼ ਹੀ ਉਡੀਕਾਂਗਾ ਤੂੰ ਆਉਣਾ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਪੰਡਿਤ ਜੀ ਜਦੋਂ ਤੂੰ ਸਵੇਰ ਦੀ ਪੂਜਾ ਕਰੇਗਾ ਨਾ ਤੇ ਮੈਂ ਤੈਨੂੰ ਸਵੇਰ ਦੀ ਪੂਜਾ ਵਿੱਚ ਰੋਜ਼ ਹੀ ਦਰਸ਼ਨ ਦੇਣ ਆਇਆ ਕਰਾਂਗਾ ਤੈਨੂੰ ਰੋਜ਼ ਮਿਲਾਂਗਾ। ਮਹਾਰਾਜ ਦੌੜ ਕੇ ਪਾਲਕੀ ਵਿੱਚ ਬੈਠੇ ਤੇ ਪਾਲਕੀ ਚੁੱਕ ਕੇ ਜਦੋਂ ਸੇਵਾਦਾਰ ਟਰੇ ਨਾ ਤੇ ਗੁਰੂ ਜੀ ਝਾਤ ਮਾਰਦੇ ਨੇ ਓ ਸਾਹਮਣੇ ਬੁੱਢੀ ਮਾਈ ਜਿਹਦੀ ਗਰੀਬੀ ਕੱਟ ਦਿੱਤੀ ਸੀ ਅੱਖਾਂ ਚ ਬੈਰਾਗ ਤੇ ਪਾਲਕੀ ਦੇ ਮਗਰ ਦੌੜੀ ਆਉਂਦੀ ਏ ਤੇ ਕੀ ਕਹਿੰਦੀ ਏ ਕਹਿੰਦੀ ਗੋਬਿੰਦ ਜੀ ਮੈਨੂੰ ਇੰਜ ਲੱਗਦਾ ਏ ਜਿਵੇਂ ਅੱਜ ਪਟਨੇ ਵਿੱਚੋਂ ਸਭ ਕੁਝ ਤੁਰ ਚੱਲਿਆ ਹੈ। ਗੋਬਿੰਦ ਜੀ ਤੂੰ ਮੇਰੇ ਪ੍ਰਾਣਿਆਂ ਦਾ ਜੀ ਗੋਬਿੰਦ ਜੀ ਮੇਰਾ ਸਾਰਾ ਸਾਜਨ ਮੀਤ ਸਹਾਈ ਤੂੰ ਹੀ ਤੂੰ ਮੇਰੇ ਪਰਿਵਾਰ ਤੂੰ ਤੇ ਮੇਰਾ ਪਰਿਵਾਰ ਵੀ ਹੈ ਮੇਰਾ ਸਾਜਨ ਵੀ ਹੈ ਮੇਰਾ ਮੀਤ ਵੀ ਹੈ ਤੇ ਇੰਜ ਲੱਗਦਾ ਹੈ ਜਿਵੇਂ ਪਟਨੇ ਵਿੱਚੋਂ ਸਾਰਾ ਕੁਝ ਟੁੱਟ ਚੱਲਿਆ ਹੋਵੇ। ਫਿਰ ਪੰਕਤੀਆਂ ਸੁਣਿਓ ਸਾਜਨ ਮੀਤ ਸਹਾਈ ਰਾਜਾ ਫਤਿਹ ਚੰਦ ਰਾਣੀ ਮੈਣੀ ਜਗਤਾ ਸੇਠ ਰਹੀਮ ਬਖਸ਼ ਕਰੀਮ ਬਖਸ਼ ਅੱਖਾਂ ਚ ਹੰਝੂ ਮਨ ਚ ਬੈਰਾਗ ਲੈ ਕੇ ਮਹਾਰਾਜ ਜੀ ਦੀ ਪਾਲਕੀ ਦੀ ਮਗਰ ਮਗਰੇ ਤੁਰੇ ਜਾਂਦੇ ਦੌੜ ਦੌੜ ਕੇ ਇੱਕ ਦੂਜੇ ਤੋਂ ਮੋਹਰੇ ਹੋ ਰਹੇ ਵੀ ਕਿੰਨੀ ਕੁ ਦੂਰ ਤੱਕ ਤੁਰੇ ਆਏ 20 ਕਿਲੋਮੀਟਰ ਤੱਕ ਜਿੱਥੇ ਹੁਣ ਗੁਰਦੁਆਰਾ ਹਾਂਡੀ ਸਾਹਿਬ ਬਣਿਆ ਹੋਇਆ ਹੈ ਤਾਨਾਪੁਰ। ਹਾਂਡੀ ਸਾਹਿਬ ਕਿਉਂ ਕਹਿੰਦੇ ਮਹਾਰਾਜ ਜੀ ਨੇ ਜਦੋਂ ਵੇਖਿਆ ਨਾ ਵੀ ਪਿੱਛੇ ਤੁਰੇ ਆਉਂਦੀਆਂ ਨੇ ਪਿਆਰ ਵਾਲੀਆਂ ਰੂਹਾਂ ਮਹਾਰਾਜ ਜੀ ਨੇ ਆਪਣੀ ਪਾਲਕੀ ਰੁਕਾ ਲਈ ਇੱਥੇ। ਉਸ ਮਾਈ ਨੇ ਹਾਂਡੀ ਦੇ ਵਿੱਚ ਮਹਾਰਾਜ ਜੀ ਨੂੰ ਖਿਚੜੀ ਬਣਾ ਕੇ ਖਵਾਈ ਹਾਂਡੀ ਤੋਂ ਭਾਵ ਮਿੱਟੀ ਦਾ ਭਾਂਡਾ ਤੌੜੀ ਇੰਜ ਕਹਿ ਹਾਂਡੀ ਦੇ ਵਿੱਚ ਮਹਾਰਾਜ ਜੀ ਨੂੰ ਖਿਚੜੀ ਚਾਵਲ ਖਵਾਏ। ਹੁਣ ਮਹਾਰਾਜ ਜੀ ਨੇ ਆਖਿਆ ਤੁਸੀਂ ਚਾਹੇ ਮੇਰਾ ਹੁਕਮ ਹੀ ਸਮਝ ਲਓ ਹੁਣ ਤੁਸੀਂ ਮੇਰੇ ਮਗਰ ਨਹੀਂ ਆਉਣਾ। ਫਿਰ ਤੇ ਮਹਾਰਾਜ ਜੀ ਦੀ ਡੋਲੀ ਚੁੱਕ ਕੇ ਸੇਵਾਦਾਰ ਤੁਰੇ ਨੇ ਤੇ ਇਹ ਪਿਆਰ ਵਾਲੀਆਂ ਰੂਹਾਂ ਉਹਨਾਂ ਚਿਰ ਵੇਖਦੀਆਂ ਰਹੀਆਂ ਜਿੰਨਾ ਚਿਰ ਇਹ ਕਾਫਲਾ ਅੱਖਾਂ ਤੋਂ ਓਹਲੇ ਨਾ ਹੋ ਗਿਆ।
ਕਈ ਜਗ੍ਹਾ ਧਰਤੀ ਨੂੰ ਭਾਗ ਲਾਉਂਦੇ ਹੋਏ ਇਸ ਤਰ੍ਹਾਂ ਮਹਾਰਾਜ 5-6 ਸਾਲ ਦੀ ਉਮਰ ਵਿੱਚ ਪਟਨਾ ਸਾਹਿਬ ਨੂੰ ਛੱਡ ਕੇ ਆਨੰਦਪੁਰ ਸਾਹਿਬ ਆ ਗਏ। ਕਰਕਾਰ ਵੇਖੇ ਚੋਟ ਖੜਾ ਕਰਕਾਰ ਵੇਖੇ ਚੋਟ ਖੜਾ ਜਪੋ ਜੀ ਤੁਸੀਂ ਬੜੇ ਪਿਆਰ ਨਾਲ ਕੀਰਤਨ ਸੁਣਿਆ। ਐਸੀ ਭਾਵਨਾ ਬਣੀ ਹੋਈ ਸੀ, ਕੌਣ ਕਹਿ ਸਕਦਾ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਨਹੀਂ ਹੋਏ। ਭਾਵਨਾ ਦੀਆਂ ਬਾਤਾਂ ਨੇ, ਤੁਸੀਂ ਐਡੀ ਸ਼ਰਧਾ ਨਾਲ ਕੀਰਤਨ ਸੁਣ ਰਹੇ ਸੀ ਤੇ ਕਰ ਰਹੇ ਸੀ। ਸਤਸੰਗੀਓ, ਗੁਰੂ ਕੇ ਕੀਰਤਨੀਏ ਭਾਈ ਜਗਤਾਰ ਸਿੰਘ ਜੀ ਲਾਡੀ, ਕੀਰਤਨ ਕਰਨਾ ਵੀ ਬੜੇ ਵੱਡੇ ਭਾਗਾਂ ਦੀ ਗੱਲ ਹੈ, ਪਰ ਕੀਰਤਨ ਕਰਵਾਉਣਾ ਹੋਰ ਵੀ ਵੱਡੇ ਭਾਗਾਂ ਦੀ ਗੱਲ ਹੈ। ਕੈਸੀ ਬਖਸ਼ਿਸ਼ ਹੋਈ ਉਹਨਾਂ ਤੇ, ਤੁਹਾਡੇ ਸਹਿਯੋਗ ਨਾਲ ਆਪਣੀ ਕਿਰਤ ਕਮਾਈ ਵਿੱਚ, ਕਿਉਂਕਿ ਤੁਸੀਂ ਜਾਣਦੇ ਹੋ ਕੀਰਤਨੀਆਂ ਦੀ ਕੋਈ ਆਮਦਨ ਬਹੁਤ ਜ਼ਿਆਦਾ ਨਹੀਂ, ਫਿਰ ਵੀ ਗੁਰੂ ਮਹਾਰਾਜ ਜੀ ਦੀਆਂ ਸੀਸਾਂ ਸਦਕਾ ਤੁਹਾਡੇ ਸਹਿਯੋਗ ਨਾਲ ਇੱਡਾ ਉਦਮ ਕਰਨਾ, ਇਹ ਕਹਿ ਸਕਦੇ ਹਾਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪੂਰੀ ਨਦਰ ਪਾਈ ਜਗਤਾਰ ਸਿੰਘ ਹੋਣੀ ਹੋਣੀ, ਤੇ ਤੁਸੀਂ ਅਸੀਸ ਦੇ ਕੇ ਜਾਇਓ ਸਤਿਗੁਰੂ ਜੀ ਇਸ ਕੀਰਤਨੀਏ ਨੂੰ ਆਪਣੇ ਦਰੋਂ ਕਰੋ, ਕੀਰਤਨ ਦੀਆਂ ਦਾਤਾਂ ਝੋਲੀਆਂ ਭਰ ਕੇ ਦੇਣਾ, ਅਸੀਸਾਂ ਦੇ ਕੇ ਜਾਇਓ, ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਨ, ਸਭਨਾਂ ਦੇ ਘਰਾਂ ਵਿੱਚ ਪ੍ਰੇਮ ਪਿਆਰ ਪਾਕ ਨਿਤਨੇਮ ਦੀਆਂ ਦਾਤਾਂ ਸਤਿਗੁਰੂ ਝੋਲੀਆਂ ਭਰ ਕੇ ਦੇਣ। ਸਾਉਂਡ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਸਾਉਂਡ ਚੰਗੀ ਹੋਵੇ ਤਾਂ ਆਨੰਦ ਬਣਦਾ ਹੈ। ਮੇਰੇ ਵੀਰ ਜੋ ਗੁਰੂ ਕਿਰਪਾ ਚੈਨਲ ਵਾਲੇ ਇਸ ਪ੍ਰੋਗਰਾਮ ਨੂੰ ਪੂਰੀ ਦੁਨੀਆਂ ਵਿੱਚ ਫਲਮਾ ਰਹੇ ਨੇ, ਦਿਖਾ ਰਹੇ ਨੇ, ਸਤਿਗੁਰੂ ਬਖਸ਼ਿਸ਼ ਕਰਨ ਇਹਨਾਂ ਦੀ ਵੀ ਸੇਵਾ ਥਾਂ ਪਾਉਣ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਭ ਤੋਂ ਵੱਧ ਧੰਨਵਾਦ, ਆਓ ਅਨੰਦ ਸਾਹਿਬ ਜੀ ਦਾ ਪਾਠ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਭ ਤੋਂ ਵੱਧ ਧੰਨਵਾਦ, ਜਿਹਨਾਂ ਦੀਆਂ ਮਿਹਰਾਂ ਵਰਤ ਰਹੀਆਂ ਨੇ, ਇਹ ਸੋਹਣੇ ਕਾਰਜ ਹੋ ਰਹੇ ਨੇ। ਅਨੰਦ ਸਾਹਿਬ ਜੀ ਦਾ ਪਾਠ ਉਪਰੰਤ ਦੱਸ ਰਹੇ ਆਪ ਸੰਗਤਾਂ ਕੋ ਛੁੱਟੀਆਂ ਲੈਣਗੇ ਪਾਠ ਕਰਕੇ, ਕਿਉਂਕਿ ਸਵੇਰੇ ਫਿਰ ਪ੍ਰੋਗਰਾਮਾਂ ਤੇ ਦੱਸ ਰਹੇ ਨੇ ਹਾਜ਼ਰੀ ਭਰਨੀ ਹੈ। ਆਓ ਸਾਰੇ ਮਿਲ ਕੇ ਅਨੰਦ ਸਾਹਿਬ ਜੀ ਦਾ ਪਾਠ ਕਰੀਏ।
ਮੈਂ ਰਾਮ ਕਲੀ ਮਹੱਲਾ ਤੀਜਾ ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਈ ਸਤਿਗੁਰੂ ਮੈਂ ਪਾਇਆ ਗੁਰਨਾ ਪਾਇਆ ਸਹਿਜ ਸਿੱਧੀ ਮਨ ਵਿੱਚਿਆ ਮਟਾਇਆ ਰਾਗਰ ਤਨ ਪਰਵਾਰ ਭਰੀਆਂ ਸ਼ਬਦ ਗਾਵਣ ਆਈਆਂ ਸਤਿਗੁਰ ਭਗਵਾਨੇ ਕੇਰਾ ਮਨ ਜਨੇ ਵਸਾਇਆ ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਹਰਨਾਲ ਰੋਤੂ ਮਨ ਮੇਰੇ ਦੁੱਖ ਸਭ ਸਾਰਨਾ ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ ਸਨਾਤਨ ਸਿਮਰਤ ਸਵਾਮੀ ਸੁਖ ਮਨੂ ਨਿਸਾਰੇ ਆਵੇ ਨਾਨਕ ਮਨ ਮੇਰੇ ਸਦਾ ਰਹੂ ਵਰਨਾਲੇ ਸਾਚੇ ਸਹੀ ਵਾਹ ਕਿਆ ਨਹੀਂ ਕਰ ਤੇਰਾ ਕਰਤਾ ਤੇਰਾ ਸਭ ਕੁਛ ਹੈ ਜਿਸਦੇ ਸੋ ਪਾਵੇ ਸਦਾ ਸੁਖ ਸਲਾ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ ਕਹਿ ਗੇ ਨਾਨਕ ਸੱਚੇ ਸਭ ਕਿਆ ਨਹੀਂ ਕਰ ਤੇਰੇ ਸਾਚਾ ਨਾਮ ਮੇਰਾ ਆਧਾਰ ਸੱਚ ਨਾਮ ਆਧਾਰ ਮੇਰਾ ਜਿਨ ਭੁੱਖਾ ਸਭ ਗਵਾਈਆਂ ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਜਾਈ ਸਦਾ ਕੁਰਬਾਨ ਕੀਤਾ ਗੁਰ ਬੈਠੋ ਜਿਸਦੀਆਂ ਇਹ ਵਡਿਆਈਆਂ ਕਹੇ ਨਾਨਕ ਸੁਣੋ ਸੰਤੋ ਸ਼ਬਦ ਤੁਰੋ ਪਿਆਰੋ ਸਾਚਾ ਨਾਮ ਮੇਰਾ ਆਧਾਰ ਵਾਜੇ ਪੰਛ ਵਰਜਿਤ ਕਰ ਸੁਭਾਗੇ ਘਰ ਸੁਭਾਗੇ ਸਦਾ ਜਵਾਜੇ ਕਲਾ ਜਿਤ ਕਰ ਧਾਰਿਆ ਪੰਚ ਤੂ ਤੁਰ ਬਸ ਕੀਤੇ ਕਾਲ ਕੰਟ ਕੁਮਾਰਿਆ ਗੁਰ ਕਰਮ ਪਾਇਆ ਗੁਰਜਨ ਕੋਸੇ ਨਾਮ ਹਰ ਕਹਿ ਲਾਗੇ ਕਹੇ ਨਾਨਕ ਤੈ ਸੁਹੂ ਆਦਿਤ ਘਰੇ ਅਨਹਦ ਬਾਜੇ ਨਾਨਕ ਸੁਣੋ ਮੜ ਭਾਗੀ ਉਹ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਨੋ ਪਾਇਆ ਉਤਰੇ ਸਗਲ ਬਸੂਰੇ ਦੁਖ ਰੋਗ ਸੰਤਾਪ ਤੇਰੇ ਸੁਣੇ ਸੱਚੇ ਬਾਣੀ ਸੰਤ ਸਾਜਨ ਭਏ ਸਰਸੇ ਪੂਰੇ ਗੁਰਤੇ ਜਾਣੀ ਸੁਣਦੇ ਪੁਨਿਤ ਕਹਿਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ ਬਿਨਵੰਤ ਨਾਨ ਗੁਰ ਚਰਨ ਲਾਗੇ ਵਾਜੇ ਅਨਹੰਤੂਰੇ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਕੋਈ ਗਾਈ ਦਾਇਆ ਖਿਲੈ ਸਸਲ ਜਗਤ ਚੰਗੀਆਂ ਬੁਰੀਆਂ ਆਈਆਂ ਵਾਜੇ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੈ ਦੂਰ ਜਿੰਨੇ ਨਾਮ ਧਿਆਇਆ ਗਏ ਮਸਤ ਭਾਲ ਨਾਨਕ ਦੇ ਮੁਖੋ ਜਲੇ ਕੀਤੀ ਛੁੱਟੀ ਨਾਲ ਜਿੰਨੀ ਨਾਮ ਧਿਆਇਆ ਗਏ ਮਸਤ ਭਾਲ ਨਾਨਕ ਦੇ ਮੁਖੋ ਜਲੇ ਕੀਤੀ ਛੁੱਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਪੰਥ ਦੀ ਸ੍ਰੀ